तुसी सुन रहे हो चावला न्यूज नेटवर्क टोरंटो CNN टोरंटो। स्वागत करते हैं जी पंडित साहब का। पंडित साहब बहुत बहुत स्वागत है जी। वाहेगुरु जी का खालसा जी, वाहेगुरु जी की फतेह। वाहेगुरु जी का खालसा, वाहेगुरु जी की फतेह। जी की हाल चाल पंडित साहब? कहते बारिश बड़ी हो रही है जी उथे। देखो जी शिमला बढ़िया पे वा, कभी बारिश होने लग पी, कभी धुप लग जाती है। हाय हाय शिकवे वाली हालत बनी पी है जी। कभी गर्मी लगन लग पी है, एसी बंद हो जाते, कभी पखे बंद हो जाते जी। भंगड़ा बड़ा खूब पाते ने, पर उस तो पहला सीएम साहब की गल बात करिए। जिहड़े चन्नी साहब ने जो उन्होंने कुछ चेंजेस लैके आंदे ने जी, चीफ सैकटरी दे विच विनी महाजन नूं उन्होंने रिप्लेस किया है अनंत तिवारी जी एज द न्यू चीफ सैकटरी। इहदी गल बात करदे पहलो। जिहड़े तिवारी जी ने जी, अनूर तिवारी जी ने उन्हां नूं चीफ सैकटरी लाया विनी महाजन की जगह ते अज। पर आने वाले दिनों दे विच उम्मीद आ रही कि दो इक दो दिन क्योंकि जो भी कोई नवा सियासतदान आंदा फिर अपने हिसाब नाल काम चलांदा जी। सब तो वी अज गल की ने एक फिर गल की मैं कोई सुखबीर बादल नहीं, क्योंकि कहते सुखबीर बादल के को एक हजार बंद की सिक्योरिटी सी, दो दो करोड़ दिया गड्डिया सी। जो मैं ये लाम लश्कर वेख्या तो मेरे हवास हो गई कि हो की रहा, हो की रहा जी। मैं जिथे भी जाना सिक्योरिटी कहने पासे हो जाओ तुम इतो, मैं लोगों को मिल दौ, मैं लोगों का नुमाइंदा वा आम आदमी है। वो कहते जी असी अपने महकमे कहता पुलिस भी सानू इनिया गड्डिया इनी पुलिस नहीं चाहिए। जेड़ा शब्द वरत्या ना कोठे कोठे जिन्या गड्डिया ये चंगी शब्द वरत्या जी, कहते मैनू लोड़ नहीं इन्हों की। चलो सिक्योरिटी तुसी कहने हो कि पांच सात दस बंदे दे दे बड़ी गल, मैं हजार बंदा की करना। इस करके पहला उन्हें अपनी सिक्योरिटी से कटौती लाई है भी इन्हें कटौती की जाए, यह हजार बंदा कद हल तक जा सकता। गड्डिया जी 200 गड्डिया एक नहीं 200 गड्डिया भजे फिर वो कहते ना जी बंद कर दे, असी गड्डिया इन दसते अगे करना जी सेवादार लोगों ने जो मारना, जो लोगों ने मारना मार दे कोई गल। अगली गल मैं की एक गल तो मैं कहूंगा जिहड़ी गल कहती है कैप्टन साहब ने भी ये ड्रामा पार्टी है। अज वाकई ड्रामा पार्टी की गल की, चनी जी ने अज गए ने कपूरथले जी डॉक्टर अंबेडकर ने भी जमदारी पत्र रखना जी, उ बकायदा तौर से स्टेज से भंगड़ा पाया। भंगड़ा बड़ा सोहना पाते ने, भंगड़ा बड़ा सोहना भंगड़ा पाते ने। कैप्टन साहब ने सही पछाणिया क्योंकि पुराने सियासतदान सब जानते, तो उन्हें टिप्पणी तो हैगी सी नवजोत सिंह सिद्धू वो बंदा जरा वाकई ये पुराने बाद, लेकिन नाल हो काबू ये भी आ गए तो साथी ले। अगली गल सब तो वड्डी जी गल कही है जी, ये कहते जी आउटसोर्सिंग से असी भर्ती करने हैं फोर्थ क्लास। कहते क्यों भी फोर्थ क्लास आउटसोर्सिंग भर्ती क्यों करने है? कहते नहीं जी स्कीम बनाई है सरकार ने, कहते बिल्कुल गलत स्कीम सब कैंसल। पहली गल तो जिन्या तुहाडे को पोस्टा पईआं सारिया भर दे, सारे कोई टेस्ट लेना जो लेना 4 महीनों के मैनू सब कुछ भरिया चाहिए वा। इस तो अलावा 1,00,000 नौकरियां होर कढ़ो, मैं 1,00,000 नौकरियां दे 4 महीने च नौकरी मिली। अगली गल उन्हें की है, नौजवानों ने कहा कहते भी जे भगत सिंह के वारस बनो, डॉक्टर अंबेडकर की सिख्यावां ते चलो,
जो ना पढ़िया जो लिखिया सानू संविधान दिता डेमोक्रेसी दिखी उसे अमल करो। एक शेर भी कहा उन्होंने कहते मंजिल उन्हीं को मिलती है जिनके सपनों में जान होती है, खाली पंखों से कुछ नहीं होता हौसलों से प्रमाण होती। क्या बात। इस करके 1,00,000 नौकरियां जे दे गए लोगों को चन्नी जी फिर मुख्यमंत्री लाने वाला सी बंदा जी। सारे जिन्ने धरने लगे जी सब नूं अपील करती कि आप अपनी ड्यूटियां से आ जाओ डेपुटेशन लो मैं तो रात भी रात भी तैयार से दिन जो मर्जी मिल लो जो मर्जी आके मिल लो मैं तैयार मिलने वास्ते ते सारे मसले हल हो गए। थोड़ा जा समा दो ਅਸੀਂ 15-15 ਘੰਟੇ ਕੰਮ ਕਰਾਂਗੇ ਬਹਿ ਕੇ ਦਫ਼ਤਰਾਂ ਦੇ ਵਿੱਚ ਤੁਹਾਡੇ ਵਾਸਤੇ ਹੈ ਤੁਹਾਡੀ ਸੇਵਾ ਵਾਸਤੇ ਹੈ। ਜੇ ਮੈਨੂੰ ਗੁਰੂ ਦੇ ਤਾਕਤ ਵਿਸ਼ੀ ਹੈ ਦਸੇ ਪਾਤਸ਼ਾਹ ਦੇ ਤਾਕਤ ਬਖਸ਼ਿਸ਼ੀ ਹੈ ਤੇ ਮੇਰਾ ਫਰਜ਼ ਬਣਦਾ ਉਸ ਤਾਕਤ ਦਾ ਸਹੀ ਤੇ ਸਹੀ ਸਮੇਂ ਤੇ ਸਹੀ ਇਸਤੇਮਾਲ ਕਰ ਜੀ। ਇਹ ਗੱਲਾਂ ਉਹਨਾਂ ਅੱਜ ਕਹੀਆਂ ਨੇ ਜੀ। 905 ਜੀ ਜੀ ਗੋਇਟ ਜੀ ਜੀ ਡਾਕਟਰ ਅੰਬੇਦਕਰ ਨੇ ਜੀ ਉਹ ਕਹਿੰਦੇ ਡਾਕਟਰ ਅੰਬੇਦਕਰ ਦੇ ਮੂੰਹ ਤੋਂ ਵਾਸਤੇ ਜਿੰਨੇ ਵੀ ਪੈਸੇ ਚਾਹੀਦੇ ਉਹਨੇ ਦਿਆ। ਉੱਥੋਂ ਦੇ ਜਿਹੜੇ ਵਿਧਾਇਕ ਨੇ ਕਪੂਰਥਲੇ ਦੇ ਰਾਣਾ ਗੁਰਜੀਤ ਸਿੰਘ ਉਹਨਾਂ ਦਾ ਧੰਨਵਾਦ ਵੀ ਕੀਤਾ ਤੇ ਨਾਲ ਉਹਨਾਂ ਨੂੰ ਕਿਹਾ ਰਾਣਾ ਜੀ ਘਬਰਾਉਣਾ ਕਿਸੇ ਗੱਲ ਤੋਂ ਨੀ। ਡਾਕਟਰ ਸਾਹਿਬ ਸਾਡੀ ਸਿਹਤ ਨੇ ਨਿਸ਼ਾਨਾ ਨੇ ਇਹਨਾਂ ਵਾਸਤੇ ਜੋ ਵੀ ਚਾਹੀਦਾ ਤੁਸੀਂ ਲੈ ਲਓ। ਗੱਲਾਂ ਤੇ ਕੀਤੀਆਂ ਉਹਨਾਂ ਨੇ ਬੜੀਆਂ ਵਧੀਆ ਤੇ ਬੜੀਆਂ ਦਰੁਸਤ। ਉਹ ਕਹਿੰਦੇ ਵੀ ਮੈਂ ਜਦੋਂ ਦਾ ਜੰਮਿਆ ਉਦੋਂ ਦਾ ਪੜ੍ਹਦਾ ਰਿਹਾ ਅੱਜ ਵੀ ਪੜ੍ਹ ਰਿਹਾ ਮੁੱਖ ਮੰਤਰੀ ਬਣ ਕੇ ਪੜ੍ਹ ਰਿਹਾ ਐਲ ਐਲ ਬੀ ਵੀ ਕੀਤੀ ਆ ਐਮ ਬੀ ਏ ਵੀ ਕੀਤੀ ਆ ਹੁਣ ਪੀ ਐਚ ਡੀ ਕਰ ਰਿਹਾ ਮੈਂ ਪੜ੍ਹਦਾ ਹੀ ਰਿਹਾ। ਕਹਿੰਦੇ ਟੋਕਾ ਗੇਦਰ ਹੈ ਟੋਕਾ ਦੋ ਦੋ ਮੱਝਾਂ ਦੇ ਪੱਠੇ ਚਾਰ ਪੁੱਤਰ ਤਾਂ ਮਿਲਿਆ ਚੁੱਪਾ ਕਹਿੰਦੇ ਵੀ ਮੇਰੀ ਸਾਲ ਦੀ 26 ਰੁਪਏ ਸਿਰਫ ਖਰਚੇ ਆਉਂਦੇ ਸੀ ਪੂਰੇ ਸਾਲ ਦੇ ਗਲਤ ਕਰਕੇ ਫੀਸ ਵਾਪਸੀ। ਫਿਰ ਕਹਿੰਦੇ ਵੀ ਮੈਂ ਹੈਂਡਬਾਲ ਦਾ ਬੜਾ ਤਕੜਾ ਪਲੇਅਰ ਸੀ ਤੇ ਮੈਂ 3 ਵਾਰੀ ਟਰਾਫੀ ਜਿੱਤੀ ਆ ਪੀ ਯੂ ਦੇ ਵਿੱਚ ਉਹਦੇ ਕਰਕੇ ਮੈਨੂੰ ਜਿਹੜੀ ਸੀ ਮੇਰੀ ਤੀਸਰੀ ਮਾਲ ਸੀ ਉਲਟਾ ਮੈਨੂੰ ਉਹਨਾਂ ਵੇਲੇ 150 ਰੁਪਇਆ ਮਿਲਦਾ ਸੀ ਸਟਾਈਫੰਡ ਮਿਲਦਾ ਸੀਗਾ ਮਹੀਨੇ ਦਾ ਜਿਹਦੇ ਨਾਲ ਮੈਂ ਆਪਣੇ ਸਾਰੇ ਖਰਚੇ ਚੁੱਕਦਾ। ਇਸ ਕਰਕੇ ਬੜੇ ਰੂਟ ਲੈਵਲ ਤੋਂ ਉੱਠਿਆ ਮੈਂ ਆਮ ਆਦਮੀ ਹਾਂ ਮੈਂ ਤੁਹਾਡੇ ਚੋਂ ਹਾਂ ਤੁਹਾਡਾ ਭਰਾ ਵਾ ਤੁਹਾਡਾ ਸਭ ਕੁਛ ਹੈ। ਇਸ ਕਰਕੇ ਕਿਸੇ ਨੂੰ ਕੋਈ ਤਕਲੀਫ ਮੇਰਾ ਫੋਨ 24 ਘੰਟੇ ਖੁੱਲ੍ਹਾ ਵਾ। ਕਿਉਂ ਮੈਂ ਰਾਤ ਨੂੰ ਫੋਨ ਬੰਦ ਕਰ ਸਕਦਾ ਲੇਕਿਨ ਨਹੀਂ ਕਰਦਾ ਕਿਸੇ ਨੂੰ ਕੋਈ ਮਜਬੂਰੀ ਹੋ ਸਕਦੀ ਤੇ ਮੇਰੀ ਕੋਸ਼ਿਸ਼ ਹੋਏਗੀ ਕਿ ਜਿਹੜੇ ਲੋਕ ਰੌਲਾ ਰੌਲਾ ਪਾਉਂਦੇ ਨੇ ਮਹਾਰਾਜਾ ਰਣਜੀਤ ਸਿੰਘ ਰਾਜ ਦੇਵਾਂਗੇ ਮੈਂ ਉਹ ਤੇ ਗੱਲ ਨਹੀਂ ਕਰਦਾ ਲੇਕਿਨ ਮੈਂ ਸੈਕੂਲਰ ਇੱਕ ਨਿਆਂ ਪ੍ਰਸੰਤਾ ਨੂੰ ਰਾਜ ਦੇਵਾਂਗੇ। ਅਗਲੀ ਗੱਲ ਕੀਤੀ ਤਾਂ ਬੜੀ ਵੱਡੀ ਕਹਿੰਦੇ ਮੇਰੀ ਸਰਕਾਰ ਦੇ ਵਿੱਚ ਭ੍ਰਿਸ਼ਟਾਚਾਰ ਬਿਲਕੁਲ ਬਰਦਾਸ਼ਤ ਨਹੀਂ। ਅੱਜ ਮੈਂ ਤੇ ਜ਼ਿਆਦਾ ਜ਼ੋਰ ਦੇ ਰਿਹਾ ਵੀ ਮੁੱਖ ਮੰਤਰੀ ਸ਼ਬਦ ਜੀ ਭ੍ਰਿਸ਼ਟਾਚਾਰ ਬਿਲਕੁਲ ਬਰਦਾਸ਼ਤ ਨਹੀਂ। ਉਹ ਕਹਿੰਦੇ ਵੀ ਵਿਜੀਲੈਂਸ ਨੂੰ ਕਿਹਾ ਵੀ ਇਹ ਬੰਦੇ ਫੜੋ ਵੀ ਆ ਸ਼ਿਕਾਇਤ ਆਈ ਹੈ। ਕਹਿੰਦੇ ਜੀ ਪਹਿਲਾਂ ਸੁਣੋ ਉਹਨਾਂ ਦੀ ਆਡੀਓ ਦਿਓ ਗੱਲਬਾਤ ਕਰਦੇ ਆ ਹੁੰਦੇ ਸੀ ਵੀ ਵਾਕਿਆ ਪੈਸੇ ਮੰਗ ਰਹੇ ਹੁੰਦੇ ਨਹੀਂ ਫੜ ਸਕਦੇ ਸੀ ਉਹਨਾਂ ਨੂੰ। ਕਹਿੰਦੇ ਕੀ ਪਖੰਡ ਹੋਇਆ ਵੀ ਕਿਉਂ ਆਡੀਓ ਦੇ ਹੁੰਦੇ ਤੁਸੀਂ ਆਪਣੀ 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 ਸੁੱਟ ਲਾਓ ਤੁਸੀਂ ਬੰਦੇ ਕਰਪਟ ਕਿਹੜਾ ਬੰਦਾ ਕਰਪਟ ਨਹੀਂ ਹੈਗਾ। ਉਹ ਕਹਿੰਦੇ ਜਿੱਥੇ ਵੀ ਕਰਪਸ਼ਨ ਹੁੰਦੀ ਆ ਮੈਨੂੰ ਦੱਸੋ ਇਮੀਡੀਏਟਲੀ ਕਾਰਨ ਹੋਏਗੀ ਜੋ ਮਰਜ਼ੀ ਹੋਏ ਅਸੀਂ ਕਿਸੇ ਨੂੰ ਭ੍ਰਿਸ਼ਟਾਚਾਰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਜੀ। ਪੱਟੀ ਸਾਹਿਬ ਅਗਲੀ ਖਬਰ ਵੱਲ ਅਸੀਂ ਵੱਧਦੇ ਹਾਂ ਜੀ। ਅਗੇਨ ਸਰੋਤੇ ਤੁਸੀਂ ਵੀ ਕੋਈ ਕਾਲ ਕਰਨਾ ਚਾਹੁੰਦੇ ਹੋ 905-813-1320 905-813-1320 ਲਾਈਨਸ ਅਸੀਂ ਓਪਨ ਕਰ ਚੁੱਕੇ ਹਾਂ। ਸੋ ਤੁਸੀਂ ਕੋਈ ਸਵਾਲ ਕਰਨਾ ਚਾਹੁੰਦੇ ਹੋ ਪੱਟੀ ਸਾਹਿਬ ਦੇ ਨਾਲ ਕੁਛ ਚੰਦ ਮਿੰਟ ਸਾਡੇ ਨਾਲ ਹਾਜ਼ਰ ਨੇ ਤੁਸੀਂ ਕਰ ਸਕਦੇ ਹੋ। ਦੂਸਰੀ ਖਬਰ ਆਪਾਂ ਗੱਲਬਾਤ ਕਰੀਏ ਜੀ ਕਨਵਰ ਵਿਜੇ ਪ੍ਰਤਾਪ ਸਿੰਘ ਜੀ ਦੀ। ਕੁਛ ਇੱਕ ਕਹਿੰਦੇ ਕੋਟਕਪੂਰੇ ਹਾਦਸੇ ਦੇ ਵਿੱਚ ਕੋਈ ਰਿਪੋਰਟ ਆਈ ਜੀ ਉਹਦੇ ਬਾਰੇ ਗੱਲਬਾਤ ਕਰਨਾ ਚਾਹੁੰਦੇ ਹੋ ਜੀ। ਵਿਜੇ ਪ੍ਰਤਾਪ ਜੀ ਇੱਕ ਇੰਟਰਵਿਊ ਆਈ ਹੈ ਉਸ ਇੰਟਰਵਿਊ ਦੇ ਵਿੱਚ ਕਿਹਾ ਗਿਆ ਵੀ ਇਹਦੀ ਕੋਈ ਸ਼ੱਕ ਵਾਲੀ ਨਹੀਂ ਗੱਲ ਵੀ ਜਿਹੜੇ ਬਾਦਲ ਕੇ ਤੇ ਕੈਪਟਨ ਕੇ ਆਪੇ ਰਲੇ ਸੀ ਉਹਨਾਂ ਨੇ ਇਹ ਅੱਜ ਰਾਜ ਜ਼ਾਹਰ ਕੀਤਾ ਵੀ ਵੇਖੋ ਜਿਹੜੀ ਇਹ ਰਿਪੋਰਟ ਬਹਿਬਲ ਕਲਨ ਵਿੱਚ ਅਪ੍ਰੈਲ ਚ ਰੱਦ ਹੋਈ ਹੈ ਇਹਦੀ ਜਿਹੜੀ ਸਕਿੰਡ ਸੀ ਉਹ ਮਾਰਚ ਚ ਨਿਕਲੀ। ਕਹਿੰਦੇ ਮਾਰਚ ਮਹੀਨੇ ਚ ਜਾ ਕੇ ਮੈਂ ਓਫੀਸ਼ੀਅਲ ਤੌਰ ਤੇ ਮੁੱਖ ਮੰਤਰੀ ਨੂੰ ਮਿਲਿਆ ਮੈਂ ਕਿਹਾ ਜੀ ਤੁਸੀਂ ਰਿਪੋਰਟ ਨਾ ਰੱਦ ਕਰਾਓ ਜੇ ਮੇਰੀ ਛੁੱਟੀ ਕਰਨੀ ਆ ਤੇ ਮੈਨੂੰ ਲਾਭੇ ਕਰਦੇ ਜੇ ਮੈਂ ਤੁਹਾਨੂੰ ਮਨਜ਼ੂਰ ਨਹੀਂ
ਜਿਹੜੀ ਰਿਪੋਰਟ ਤਿਆਰ ਕੀਤੀ ਸੀ ਉਹਦੇ ਵਿੱਚ ਬਾਦਲ ਪਰਿਵਾਰ ਦਾ ਬਾਦਲ ਦੇ ਨਾਂ ਹੈ ਨਹੀਂ ਸੀ, ਬਕਾਇਆ ਤੌਰ ਤੇ ਦੋਸ਼ੀਆਂ ਦੀ ਸ਼ਾਮਲ ਸੀ, ਦੱਸੀ ਰਿਪੋਰਟ ਸਬਮਿਟ ਕਰਨੀ ਸੀ ਇਹਨਾਂ ਨੇ ਆਪਣੀ ਚਲਾਣ। ਉਹ ਕਹਿੰਦੇ ਵੀ ਮੈਂ ਇਹਨਾਂ ਦੇ ਕੋਲੇ ਗਿਆ, ਇਹਨਾਂ ਨੂੰ ਕਿਹਾ ਵੀ ਇਹ ਹੁਣ ਕੰਮ ਨਿਪਰੇ ਚੜਿਆ, ਤੁਸੀਂ ਇਹਨੂੰ ਰੱਦ ਬਿਲਕੁਲ ਨਾ ਕਰਾਓ, ਜੇ ਰੱਦ ਕਰਾਓਗੇ ਤੇ ਫਿਰ ਨਵੇਂ ਸਿਰੋਂ ਗੱਲ ਚੱਲੇਗੀ, ਪਰ ਨਹੀਂ, ਲੇਕਿਨ ਇਹਦਾ ਨੇ ਉਹ ਜਾਣ ਬੁੱਝ ਕੇ ਰੱਦ ਕਰਿਆ। ਜਿੱਦਣ ਤਰੀਕ ਸੀਗੀ ਰੱਦ ਹੋਣੀ ਸੀਗੀ, ਕਹਿੰਦੇ ਮੈਂ ਇਹਨਾਂ ਨੂੰ ਫਿਰ ਜਾ ਕੇ ਕਿਹਾ ਜੇ ਵੇਖੋ ਜੀ ਤੁਹਾਡੇ ਜਿਹੜੇ ਹੈਗੇ ਨੇ ਆਪਣੇ ਐਡਵੋਕੇਟ ਜਨਰਲ, ਉਹ ਦਿਮਾਗੀ ਦੀ ਛੁੱਟੀ ਲੈ ਕੇ ਘਰ ਬਹਿ ਗਏ, ਤੇ ਤੁਸੀਂ ਕੋਈ ਐਡਵੋਕੇਟ ਭੇਜ ਕੇ ਤੇ ਡੇਟ ਲੈ ਲਓ ਕਿ ਉਹ ਬਿਮਾਰ ਨਹੀਂ ਆ ਸਕਦੇ, ਤੇ ਕੋਰਟ ਆਰਾਮ ਨਾਲ ਡੇਟ ਦੇ ਦਿੰਦੀ। ਲੇਕਿਨ ਇਹਨਾਂ ਨੇ ਨਹੀਂ ਕੀਤਾ, ਲੇਕਿਨ ਸਕ੍ਰਿਪਟ ਜਿਹੜੀ ਸੀ ਉਹ ਪਹਿਲਾਂ ਲਿਖੀ ਗਈ ਸੀ ਕਿ ਇਹ ਰਿਪੋਰਟ ਬਹੁਤ ਖਤਰਨਾਕ ਆ, ਇਹਨੂੰ ਰੱਦ ਕਰਾਉਣਾ ਤੇ ਨਾਲ ਮੇਰੀ ਛੁੱਟੀ ਵੀ ਕਰਨੀ। ਕਹਿੰਦੇ ਮੈਂ ਪਹਿਲਾਂ ਕਹਿਤਾ ਸੀ ਕੈਪਟਨ ਸਾਹਿਬ ਜੇ ਕਿਤੇ ਰਿਪੋਰਟ ਕੋਰਟ ਨੇ ਰੱਦ ਕਰ ਦਿੱਤੀ ਤੇ ਫਿਰ ਮੇਰਾ ਰੈਜੀਗਨੇਸ਼ਨ ਨਾਲ ਹੀ ਆ ਜਾਏਗਾ। ਕਹਿੰਦੇ ਉਹਨਾਂ ਬਿਲਕੁਲ ਬੋਦਰ ਨਹੀਂ ਕੀਤਾ ਜੀ, ਫਿਰ ਮੇਰੇ ਕੋਲ ਰਸਤਾ ਕੁਝ ਨਹੀਂ ਸੀ ਰਹਿ ਗਿਆ, ਮੈਂ ਰਿਜ਼ਾਈਨ ਕਰ ਦਿੱਤਾ। ਲੇਕਿਨ ਇਹ ਜਨਤਾ ਨੂੰ ਦੱਸਣਾ ਚਾਹੁੰਦਾ ਇਹ ਖੁਦ ਸੁਹਿਰਦ ਨਹੀਂ ਸਨ। ਮੈਂ ਤੂੰ ਆਪਣੀ ਗੱਲ ਦੱਸ, ਜਦੋਂ ਰਿਪੋਰਟ ਰੱਦ ਹੋਈ ਆ, ਛੇ ਕੁ ਮਹੀਨੇ ਪਹਿਲਾਂ ਅਸੀਂ ਇੱਕ, ਮੈਂ ਤੇ ਕੁਮਾਰ ਵਿਜੇ ਪ੍ਰਤਾਪ ਜਿਹੜੀ, ਬਹੁਤਾ ਮੈਂ ਸੀ ਕਿਸੇ ਕੋਲ ਗਿਆ ਨੀ, ਤੇ ਇੱਥੇ ਐਸ ਐਸ ਪੀ ਰਿਹਾ ਸੀ, ਮੇਰੇ ਮਾੜੇ ਮੋਟੇ ਵਾਕਫ ਸੀ, ਇਸ ਸਮ ਇੱਕ ਭੋਗ ਸੀਗਾ ਕਿਸੇ ਬਜ਼ੁਰਗ ਦਾ, ਉੱਥੇ ਗੈਸ ਉੱਥੇ ਵੀ ਆਏ ਜੀ। ਖੈਰ ਚਲੋ ਕੋਈ ਗੱਲ ਨੀ, ਨਾ ਕੋਈ ਸਾਫ਼ ਨਾ ਸਲਾਮ ਕੁਛ ਨੀ, ਜਦੋਂ ਅਸੀਂ ਜੋੜੇ ਪਾਉਣ ਲੱਗੇ ਤੇ ਕੁਦਰਤੀ ਸਭ ਦਾ ਜਿਵੇਂ ਇਕੱਠੇ ਪੈ ਗਏ। ਮੈਂ ਕਿਹਾ ਵੀ ਸਰ ਕੋਈ ਗੱਲਬਾਤ ਹੀ ਸੁਣਾ ਦੇ, ਕਹਿੰਦਾ ਗੱਲਬਾਤ ਲਾਏਗਾ ਮੈਂ, ਬਿਲਕੁਲ ਲਾਏਗਾ, ਨਾਲ ਦੇ ਆਪਣੇ ਲਾਈ ਮੇਰੇ ਨਾਲ ਨਾ ਪਾਈ, ਵੀ ਇਹ ਸਾਨੂੰ ਕੰਮ ਨੀ ਕਰਨ ਦੇ, ਸਾਨੂੰ ਰੋਕ ਰਹੇ ਨੇ। ਅਸੀਂ ਕਹਿੰਦੇ ਵੀ ਜਲਦੀ ਜਲਦੀ ਬੜੀ, ਪਰ ਰੋਕਿਆ ਜਾਂਦਾ ਵੀ ਨਹੀਂ ਅਸੀਂ ਕੋਈ ਗੱਲ ਨੀ ਕਰਨੀ। ਛੇ ਮਹੀਨੇ ਪਹਿਲਾਂ ਉਹਨਾਂ ਕਿਹਾ ਸੀ, ਤੇ ਹੁਣ ਜਿਹੜੀ ਉਹਨਾਂ ਇੱਕ ਮਹੀਨਾ ਗੱਲ ਪਹਿਲਾਂ ਕਹੀ ਵੀ ਰਿਪੋਰਟ ਰੱਦ ਹੋਣ ਤੋਂ ਪਹਿਲਾਂ ਇੱਕ ਮਹੀਨਾ ਇਹਦੀ ਸਕ੍ਰਿਪਟ ਲਿਖੀ ਗਈ ਸੀ, ਬਕਾਇਦਾ ਤੌਰ ਤੇ ਬਾਦਲਾਂ ਨੂੰ ਕੁਛ ਨੀ ਕਹਿਣਾ, ਰਿਪੋਰਟ ਰੱਦ ਹੁੰਦੀ ਝੱਠੇ ਕੁਝ ਪੈਂਦੀ ਤੇ ਪਵੇ। ਲੇਕਿਨ ਸ੍ਰੀ ਗੁਰੂ ਗ੍ਰੰਥ ਗੁਰਬਾਣੀ ਜਿਹੜੀ ਗੁਟਕੇ ਦੀ ਸਹੁੰ ਖਾਧੀ ਸੀ, ਅਜੇ ਤੇ ਇੱਕ ਝਟਕਾ ਵੱਜਿਆ ਵਾ ਜੀ, ਅੱਗੇ ਹੋਰ ਪਤਾ ਨੀ ਕਿੰਨੇ ਕੁ ਝਟਕੇ ਵੱਜਣੇ। ਗੁਰੂ ਦੀ ਜਿਹੜੀ ਬੇਦ ਕਿੰਨਾ ਕਰਦਾ ਉਹਨੂੰ ਕਿਤੇ ਵੀ ਜਿਹੜੀ ਢੋਈ ਨੀ ਮਿਲਦੀ, ਨਾ ਇੱਥੇ ਮਿਲਦੀ ਤੇ ਨਾ ਉੱਥੇ ਮਿਲਦੀ, ਤੇ ਕੈਪਟਨ ਸਾਹਿਬ ਤੁਸੀਂ ਧਰੋ ਕਮਾਇਆ ਵਾ ਜੀ। ਬਾਦਲ ਕੇ ਕਹਿੰਦੇ ਆ ਤਾਂ ਕੱਖ ਨਾ ਰਵੇ ਜਿਹਨੇ ਬੇਦਬੀ ਕਰਾਈ ਆ, ਤੇ ਤੁਹਾਡੇ ਸਾਹਮਣੇ ਅੱਜ ਹਾਲਤ ਕੀ ਹੈ ਕੱਲ ਗੱਲਬਾਤ। ਕੈਪਟਨ ਸਾਹਿਬ ਦੀ ਛੁੱਟੀ ਹੋਣੀ, ਸਾਢੇ ਨੌ ਸਾਲ ਵਿੱਚ ਤੁਸੀਂ ਮੁੱਖ ਮੰਤਰੀ ਰਹੇ ਹੋ, ਚਾਰ ਮਹੀਨੇ ਜਾਂ ਛੇ ਮਹੀਨੇ ਦੀ ਛੁੱਟੀ ਹੋਈ ਜੀ, ਮੈਂ ਨਾ ਰੱਖੋ ਤੇ ਤੁਹਾਡੇ ਸਾਥੀ ਤੁਹਾਨੂੰ ਉਹ ਛੱਡ ਗਏ, ਤੁਸੀਂ ਇਕੱਲੇ ਰਹਿ ਗਏ, ਤੁਹਾਡੇ ਨਾਲ ਕੋਈ ਤੁਹਾਨੂੰ ਤਿਆਰ ਨਹੀਂ, ਤੁਸੀਂ ਗਿੱਦੜ ਪੱਕੀਆਂ ਦੇ ਰਹੇ ਹੋ ਕਿ ਸਿੱਧੂ ਜਿੱਥੇ ਵੀ ਖੁੱਲੇਗਾ ਮੈਂ ਤਕੜਾ ਉਮੀਦਵਾਰ ਖੜਾ ਕਰਕੇ ਰਹੂੰਗਾ। ਕੈਪਟਨ ਸਾਹਿਬ ਇਹੋ ਜਿਹੀ ਗਿੱਦੜ ਧੱਪੀਆਂ ਟੋਲੇ ਦੀ ਬਾਦਲ ਦਿੱਤੀ ਹੈ, ਤਲਵੰਡੀ ਨੇ ਬਾਦਲ ਦਿੱਤੀ ਸੀ ਗਿੱਦੜ ਧੱਪੀਆਂ, ਤੇ ਗਿੱਦੜ ਧੱਪੀਆਂ ਜਿਵੇਂ ਦਾ ਪੱਲੇ ਕੱਛ ਕੇ ਹੁੰਦਾ। ਹੁਣ ਤੁਸੀਂ ਇਹ ਆ, ਜੇ ਕੁਛ ਕਰਨਾ ਚਾਹੁੰਦੇ ਜੋ ਤੁਸੀਂ ਲੁਕ ਹੋਏ ਦੇ ਕੰਮ ਕਰਦੇ ਤੇ ਆਪਣੀਆਂ ਗਲਤੀਆਂ ਸਵੀਕਾਰੋ ਜੀ, ਜਨਤਕ ਤੌਰ ਤੇ ਫਿਰ ਉਹਨਾਂ ਦਾ ਹੱਲ ਕਰੋ ਜੀ। ਚੰਨੀ ਸਾਹਿਬ ਨੇ ਕਿਹਾ ਕਿ ਚਾਰ ਮਹੀਨਿਆਂ ਦੇ ਵਿੱਚ ਉਹ 1,00,000 ਜੋਬਸ ਯੂਥ ਨੂੰ ਦੇਣਗੇ, ਤੇ ਉਹਨਾਂ ਦੀ ਟਰਮ ਲੱਗਦਾ 5-6 ਮਹੀਨੇ, ਤੇ 4 ਮਹੀਨੇ ਦੇ ਵਿੱਚ 1,00,000 ਜੋਬਸ ਦੇਣਗੇ। ਤੁਹਾਡਾ ਕੀ ਕਹਿਣਾ ਹੈ ਜੀ ਪੱਟੀ ਸਾਹਿਬ ਇਸ ਦੇ ਵਿੱਚ? ਦੇਖੋ ਜੀ, ਜੇ ਚੰਨੀ ਸਾਹਿਬ ਨੇ ਕਿਹਾ ਤੇ ਉਹ ਕਰਨਾ ਵੀ ਚਾਹੀਦਾ, ਉਹਨਾਂ ਕੋਲ ਰਸਤਾ ਵੀ ਹੁਣ ਇਹੀ ਕੁਛ ਰਹਿ ਗਿਆ। ਅੱਜ ਦੀ ਡੇਟ ਦੇ ਵਿੱਚ ਜੋ ਪੰਜਾਬ ਦੀ ਹਾਲਤ, ਹਰ ਵਰਗ ਦੇ ਲੋਕ ਸੜਕਾਂ ਦੇ ਬੈਠੇ ਨੇ। ਪਟਿਆਲੇ ਦੇ ਵਿੱਚ ਘੱਟੋ ਘੱਟ 6-7 ਧਰਨੇ ਲੱਗੇ ਸੀ, ਪਟਿਆਲੇ ਦੇ ਲੋਕ ਦੁਖੀ ਹੋ ਗਏ ਸੀ, ਕੈਪਟਨ ਅਮਰਿੰਦਰ ਸਿੰਘ ਵੀ ਯਾਰ ਛੱਡੇ ਪਰਾ ਕੰਮ ਨਿਬੜੇ। ਤੇ ਜਿਸ ਦਿਨ ਕੈਪਟਨ ਅਮਰਿੰਦਰ ਸਿੰਘ ਨੇ ਰਿਜ਼ਾਈਨ ਕੀਤਾ ਸੀ ਤੇ ਉਹ 6 ਦੇ 6 ਜਿਹੜੇ ਲੋਕ ਉੱਠ ਕੇ, ਕੋਈ ਚਮਕੌਰ ਸਾਹਿਬ ਚਲਾ ਗਿਆ ਸੀ, ਕੋਈ ਚੰਡੀਗੜ੍ਹ ਚਲਾ ਗਿਆ ਸੀ, ਤੇ ਕੋਈ ਸਿੱਧੂ ਦੀ ਕੋਠੀ ਚਲਾ ਗਿਆ ਸੀ। ਸਿੱਧੂ ਸਾਹਿਬ ਪਹਿਲਾਂ ਤੁਸੀਂ ਕਹਿੰਦੇ ਸਾਡੇ ਕੋਲ ਪਾਵਰ ਕੋਈ, ਸਾਡੇ ਆਖੀ ਕੋਈ ਲੱਗਦਾ, ਤੇ ਹੁਣ ਢੋਲੀ ਥੋਲੀ ਤੁਸੀਂ ਕੁਛ ਕਰੋ, ਤੁਸੀਂ 1,00,000 ਨੌਕਰੀ ਦੇਣੀ ਸਰਕਾਰ ਵਾਸਤੇ ਕੋਈ ਔਖੀ ਨੀ। 4 ਮਹੀਨਿਆਂ ਦੇ ਵਿੱਚ ਟੈਸਟ ਲਓ, ਲੈਣੇ ਟੈਸਟ ਲਓ, ਮੈਰਿਟ ਨੇ ਮੈਰਿਟ ਦਿਓ, ਜਿੱਦਾਂ ਵੀ ਦਿਓ ਤੁਸੀਂ, ਕੋਈ ਗੱਲ ਨੀ। ਅਸੀਂ ਚੰਨੀ ਸਾਹਿਬ ਨੂੰ ਇਹ ਗੱਲ ਕਹਾਂਗੇ, ਜਿਹੜੀ ਗੱਲ ਕਰਦੇ ਉਹ ਪੂਰੀ ਜ਼ਰੂਰ ਕਰਿਓ,
नहीं तो पंजाब के लोग खुंद की बड़े से खुंद बड़ी बुरी तरह कटते तो गुरु तुम है गर गिरेटे गुरु के बेटे हो इस करके उस चीज को जी चीज जरूर रखियो लेकिन उही गल करो जी कर सकते जी नहीं कर सकते बिल्कुल ना करो जो हम तुम अपने मुंह तो 1 लाख नौकरियां देने की गल की है तो इसमें इमीजिएटली अमली जमा फैलाओ कहने तो है मैं अधिकारियों ऑर्डर कर दिते हैं लेकिन अजे घट्टो घट 1 हफ्ता 10 दिन इन्होंने पूरी सैटिंग करने लगना वा बहुत सारे अधिकारी बदले जाने हैं पिछले अधिकारी वफादर होंगे फिर उन्होंने भी गल करते हैं। मैं एक गल सुन रहा थी किसी एक सबका पीओ कैप्टन अमरिंदर सिंह कह रहा सीगा कि कैप्टन अमरिंदर सिंह बड़ी काबिलियत है कुछ गलतियां हुई असं मानते हैं लेकिन सिक्योरिटी पक्षों पहली गल कैप्टन साहब बाहर निकलते नहीं सरदार प्रकाश सिंह बादल जो बाहर जाते थे अपनी सिक्योरिटी भी पासे करते पासे जो लोगों को मिलेंगे सुखबीर सिंह बादल कभी सिक्योरिटी रुकता नहीं थी ये मिल के कुछ नहीं सी लोगों को मिलना मैं नहीं कह रहा वह बंदा कह रहा मैं क्लियर हो रहा उन्होंने जी इस करके जो चन्नी साहब ने कहता कि मैं 1000 गड्डी नहीं चाहिए मैनू 4 गड्डिया चाहिए ने 10 तो वह मैं सिक्योरिटी नहीं चाहिए मैं जी सिक्योरिटी की करनी है कोई एम्बूलेंस नहीं चाहिए मैं कोई बीमार नहीं गा चंगा भला बंदा जी इस करके 1 लाख नौकरी देने की सरकार वास्ते औखी नहीं लेकिन जिहड़े साडे वित्त मंत्री ने वो रखी इसे वास्ते है जी पंजाब सरकार ने पिछले 20 सालों तो ओहदा रखे ही इसे वास्ते कि नवा वित्त मंत्री रखा वा जिहड़े दसण वास्ते भी खजाना खाली है दूजी गल नहीं करते खजाना खाली है बहुत वधिया गल्लां उन्होंने कीतियां ने हले तक जिहड़ी ना 1 लाख नौकरी की गल की है थोड़ा जिहा इहनूं स्पेसीफाई करना चाहीदा कि इहदे विचों प्राइवेट सैक्टर दीआं जॉब्स किन्नियां होणगीआं ते जिहड़ियां सरकारी जॉब्स उह किन्नियां होणगीआं क्योंकि 1 लाख जॉब सरकारी देणी 4 महीनिआं दे विच पॉसिबल ही है ने तुसीं क्योंकि उहदे विच तां प्रोसीजर ही एडा लंबा हुंदा कि गल्ले छड्ड दिओ ते दूजी गल जिहड़ी आ हुण मैनूं एक चीज़ याद आ रही थी तां उसे करके मैं कॉल कीती मैनूं याद आ कि कुछ साल पहले ना ऊबर ने इंडिया दे विच अपनी बाइक सर्विस शुरू की थी जिदा मोटरसाइकिल स्कूटर तुसी अपना ऊबर से पा सकते जी ते ओदे विच कैप्टन अमरिंदर चीफ मिनिस्टर ऑफ पंजाब उन्होंने जाके उन्हें हरी झंडी दिती थी पहली जिहड़ी फ्लीट गई थी और उन्होंने भी अपने खाते पालिया थी ये जॉबा मैं ही प्रोवाइड कीतियां जे तो एहो जी जॉब देनिया ने फिर तो रब रखा जे वाकई ना दे कोल कोई प्लान है भी मैं किस तरीके ना देनिया ने फिर उन्होंने शेयर करना चाहिए अदरवाइज जिन्हें भी लोग जड़ा भी अहदा संभाल कोई भी चाहे पार्टी प्रधान बने चाहे चीफ मिनिस्टर बने गल्ला सारे एहो जी ही करते हैं जी बाद हाथ पले कुछ भी नहीं पैंदा मैं इनकी गल ही करनी जी थैंक यू सो मच भाई थैंक यू सो मच जी जी भाई साहब जी गल ना वीर जी ने कही है जी बिलकुल दुरुस्त कही इन्होंने लेकिन उन्होंने की क्या कि फोर्थ क्लास आउटसोर्स नहीं रखे जाने बड़ी बड़ी गल तो कहते क्यों जे फोर्थ क्लास रखने तो फर्स्ट क्लास ही आउटसोर्स क्यों रखे जाएंगे वो रेगुलर रखे जाएंगे पूरी तनखा मिलेगी जे सरकार ने नौकरी 1 लाख कड़ी है तो फिर सरकारी देनी जानी बाकी तो प्राइवेट की गल तो नहीं बननी जिहड़ी गल तुसीं कीती वीर जी बिल्कुल ठीक है 16 लाख नौकरियां कहिंदे जी कैप्टन साहब देती है वह सारियां जे भी अपने पिंडों उठाया मुंडा ते करवें दे कान ते लग गया ते वी अपने खाते च पा ली ते नौकरी देती जी इह चीज़ ही होनी चाहीदी लेकिन फिर भी जो उन्होंने कही आ आउण वाले दिनां च स्थिति स्पष्ट हुंदी जाएगी जी वो नाल नाल तां तुसीं दस्सी जावांगे कि की कहानी बन रही किवें कर रहे जी लैंदे नेक्स्ट कॉल एंड लास्ट कॉल ऑफ द डे हेलो हेलो सत श्री अकाल जी हां जी वीरे सहमत नहीं मैं 20 साल की सर्विस करके आया 1 लाख तक की 2 लाख भी जे सीएम चाहे तो 2 लाख भी 4 महीने भर्ती कर सकता है नाले जेड़े सीएम साहब अनाउंस कर रहे हैं ये सरकारी नौकरियां होणगियां मेरा अंदाजा यह है मैं उन्होंने बिल्कुल भी सहमत नहीं जेड़े पहला भाई साहब बोल के गया मेरा नाम जोरावर सिंह बराड़ है जी जी बराड़ साहब थैंक यू सो मच बराड़ साहब थैंक यू सो मच जी
ऑलराइट ਪੱਟੀ ਸਾਹਿਬ, ਲਾਸਟ ਆਪਾਂ ਗੱਲ ਕਰਦੇ ਹਾਂ ਫਿਰ, ਸਾਡੇ ਕੋਲ ਸਿਰਫ 2-3 ਮਿੰਟ ਹੀ ਨੇ। ਤੁਹਾਨੂੰ ਪਤਾ ਕਿ ਅੱਜ ਸਵੇਰ ਦੀ ਮਹਿਫਲ ਦੇ ਵਿੱਚ ਟਾਈਮ ਘੱਟ ਹੁੰਦਾ ਜੀ, ਸ਼ਾਮ ਦੀ ਮਹਿਫਲ ਦੇ ਵਿੱਚ ਤੁਸੀਂ ਬਹੁਤ ਖੂਬ ਰੌਣਕਾਂ ਲਗਾਉਂਦੇ ਹੋ ਜੀ। ਨਵਜੋਤ ਸਿੰਘ ਸਿੱਧੂ ਨੇ ਕਿਹਾ ਹੈ ਕਿ ਕੈਪਟਨ ਸਾਹਿਬ ਬਹੁਤ ਹੀ ਇਮਾਨਦਾਰ, ਰਿਸਪੈਕਟਫੁਲ ਇਨਸਾਨ ਨੇ ਜੀ, ਪਰੰਤੂ ਜੋ ਉਹਨਾਂ ਨੇ ਬਿਆਨ ਦਿੱਤੇ ਨੇ ਕਿ ਨਵਜੋਤ ਸਿੰਘ ਸਿੱਧੂ ਇੱਕ ਗੱਦਾਰ ਹੈ, ਇਹ ਠੀਕ ਨਹੀਂ ਹੈ, ਉਹ ਨਹੀਂ ਹੈ, ਇਹ ਉਹਨਾਂ ਵਾਸਤੇ ਚੰਗੀ ਗੱਲ ਨਹੀਂ ਹੈ। ਇਹ ਨਵਜੋਤ ਕੌਰ ਸਿੱਧੂ ਨੇ ਕਿਹਾ, ਨਵਜੋਤ ਕੌਰ ਸਿੱਧੂ ਸੋਰੀ ਜੀ, ਉਹਨਾਂ ਦੀ ਪਾਤਰੀ ਨੇ ਇਹ ਗੱਲ ਕਹੀ ਕਿ ਸਾਡੇ ਸਤਿਕਾਰਯੋਗ ਦੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਚੰਗੇ ਕੰਮ ਤੁਹਾਨੂੰ ਸਿੱਖਣੇ ਚਾਹੀਦੇ ਹੁੰਦੇ ਜਿਹੜੇ ਚੰਗੇ ਕੰਮ ਕੀਤੇ ਉਹਨਾਂ। ਜੀ ਜੀ ਜੀ, ਉਹਨਾਂ ਦਾ ਸਿਆਸਤ ਤਜਰਬਾ ਸਾਨੂੰ ਉਹਨਾਂ ਦੇ ਕੀਤੇ ਕੰਮਾਂ ਤੋਂ ਕੋਈ ਜਾਣਕਾਰੀ ਤੇ ਸਿੱਖਿਆ ਹਾਸਲ ਕਰਨੀ ਚਾਹੀਦੀ ਜੀ। ਲੇਕਿਨ ਇਹ ਗੱਲ ਕਹਿਣੀ ਕਿ ਨਵਜੋਤ ਪਾਕਿਸਤਾਨ ਗਿਆ ਸੀ ਜਾ ਕੇ ਉਹਨੇ ਬਾਜੇ ਦਾ ਜੱਫੀ ਪਾਈ ਤੇ ਦੇਸ਼ ਧਰ ਹੋ ਗਿਆ, ਇਹ ਉਹਨਾਂ ਵਾਸਤੇ ਸੋਭਾ ਨਹੀਂ ਦਿੰਦਾ ਜੀ। ਜੇ ਉਹਨਾਂ ਦੀ ਕੋਈ ਕੜਤਨ ਕਿਸੇ ਹੋਰ ਤਰੀਕੇ ਨੇ ਕੱਢ ਲਿਆ ਸੀ, ਇਹਦਾ ਕੋਈ ਜਵਾਬ ਨਹੀਂ ਦੇਣਾ ਚਾਹੁੰਦੇ ਸੀ, ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ ਨੇ। ਅਸੀਂ ਤੇ ਪਹਿਲਾਂ ਵੀ ਕਿਹਾ ਸੀਗਾ ਕਿ ਜਿੰਨੇ 80 ਤੇ 80 ਐਮ ਐਲ ਏ ਸਾਡੇ ਤੋਂ ਐਮ ਐਲ ਏ ਜੀ ਕਹਿ ਲਓ, ਉਹ ਕੈਪਟਨ ਸਾਹਿਬ ਵਿੱਚੋਂ ਤੇ ਆਉਂਦੇ ਜੀ। ਇਸ ਕਰਕੇ ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ, ਕੋਈ ਗੱਲ ਨਹੀਂ, ਅਸੀਂ ਸੂਬੇ ਦੇ ਵਿਕਾਸ ਦੀ ਗੱਲ ਕਰਦੇ। ਜੇ ਨਵਜੋਤ ਪਾਕਿਸਤਾਨ ਗਿਆ ਸੀ, ਬਾਜੂ ਤੇ ਜੱਫੀ ਪਾ ਲਈ ਹੈ, ਲੰਘਾ ਖੁੱਲ ਗਿਆ ਤੇ ਗੁਨਾਹ ਕੀ ਕਰ ਦਿੱਤਾ। ਲੇਕਿਨ ਮੈਂ ਉਹਨਾਂ ਤੇ ਸਤਿਕਾਰਯੋਗ ਨੇ ਕੋਈ ਟਿੱਪਣੀ ਨਹੀਂ ਕਰਦੀ, ਇੰਨੀ ਬੇਨਤੀ ਜ਼ਰੂਰ ਕਰੇਗੀ ਕਿ ਕੈਪਟਨ ਸਾਹਿਬ ਤੁਸੀਂ ਸਿਆਣੇ ਹੋ, ਸੁਲਝੇ ਹੋ, ਤਜਰਬੇਕਾਰ ਹੋ, ਇਹੋ ਜਿਹੀਆਂ ਟਿੱਪਣੀਆਂ ਨਾ ਕਰੋ ਜਿਹੜੀਆਂ ਸਮਾਜਿਕ ਤੌਰ ਤੇ ਪ੍ਰਵਾਨ ਨਹੀਂ ਕੀਤੀਆਂ ਜਾਂਦੀਆਂ। ਪੱਟੀ ਸਾਹਿਬ, ਟਾਈਮ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਇੰਨਾ ਹੀ, ਤੇ ਫਿਰ ਸ਼ਾਮ ਦੀ ਮਹਿਫਲ ਦੇ ਵਿੱਚ ਖੂਬ ਰੌਣਕਾਂ ਲਗਾਵਾਂਗੇ। ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਪੱਟੀ ਸਾਹਿਬ। ਤੁਸੀਂ ਸੁਣ ਰਹੇ ਹੋ ਚਾਵਲਾ ਨਿਊਜ਼ ਨੈਟਵਰਕ ਟੋਰਾਂਟੋ, CNN ਟੋਰਾਂਟੋ।